सत श्री अकाल, नमस्कार, आदाब दर्शकों, मैं तुहाडा गुरलाल फिर हाजिर प्रोग्राम ओपन प्लेटफॉर्म लैके जस पंजाबी दे मंच तो दर्शकों मैं तुहाडे रूबरू ना ट्यूजडे वेंसडे थर्सडे शाम 9 बजे पैसिफिक टाइम। दर्शकों अज आपां ज़्यादा टाइम भूमिका च नहीं लवेंगे क्योंकि एज अ ओनर अपना जिहड़ा हैगा अज सिर्फ अद्धे घंटे का प्रोग्राम है किसी कारण करके डायरैक्ट होगा। तो बड़े क्वेश्चन सीगे सारी नानक नाम लेवा संगत का जिहड़े क्वेश्चन सीगे जिहड़ी सिट रद्द हुई है माणयोग पंजाब हरियाणा हाई कोर्ट वालों, तो बहुत सारे खदशे बहुत सारे क्वेश्चन उठे सीगे कि सानू भी आ किदा हो गया वो किदा सारी चीज़ों का आंसर देने लई साडे नाल फोन लाइन ते जुड़ गए ने ऑनरेबल डायरेक्ट इंस्पैक्टर जनरल ऑफ पुलिस फॉर्मर कुंवर विजय प्रताप सिंह जी जिहड़े कि सिट दे इंचार्ज भी सी पहलां, ते अपने सारे क्वेश्चन के आंसर करनगे। और मैं इन्हां दी शख्सियत बारे इन्ना कह सकदा कि जूझ मरण कहिंदे हन कि अभी जिंदगी के इम्तिहान और भी हैं, सितारों के आगे एक जहां और भी है। पहला इन्हां दा स्वागत करते हैं तो उस तो बाद क्वेश्चन शुरू करते हैं। आई जी साहब बहुत बहुत स्वागत तुहाडा साडे प्रोग्राम ओपन प्लेटफॉर्म जस पंजाबी ते जी। थैंक यू वेरी मच। थैंक यू जी। आई जी साहब सर अपने पास जो आपने जैसे हमने बोला कि हम 30 मिनट या 25 मिनट्स में सब कवर कर लेंगे, यहाँ पर बहुत क्वेश्चन है। कुछ भी आईजी साहब ऑनरेबल कोर्ट पंजाब हरियाणा हाई कोर्ट के कोई भी क्वेश्चन होवे ना, कोई भी क्वेश्चन होवे असि जरूर जवाब देवांगे, हर सवाल का जवाब असि देवांगे। जी जी आईजी साहब पंजाब हरियाणा मानियो कोर्ट या जजेस बारे कोई टिप्पणी नहीं पर जजमेंट ते जरूर तुहाडे तों पुछांगे। तुसीं कानून दे दायरे च रह के जो भी तुसीं दस सकदे जरूर दस्यो। सर पहला तो मेरे को यह बताएं सर कि ये जो सिट है इसको फॉर्म कौन करता है, गवर्नमेंट करती है या कोई कमीशन जैसे जस्टिस जोरा सिंह जस्टिस रंजीत सिंह वो लोग फॉर्म करते हैं या गवर्नमेंट फॉर्म करती है? अच्छा असि ये प्रोग्राम हिंदी दे विच कर रहे हैं कि पंजाबी दे विच? मिक्स मिक्स सर, मिक्स मिक्स चल रहा है। ठीक है जी, जी जिद्दां तुहानूं चंगा लगदा उदां बोलो जी। ना ना ठीक है ठीक है, मैं भी मिक्स बोलूंगा, कोई दिक्कत नहीं है। जो आपका क्वेश्चन है ना कि फॉर्म कौन करता है, तो आपको याद होगा कि सरकार ने जस्टिस रंजीत सिंह कमीशन का गठन किया था जी। गवर्नमेंट ने जस्टिस रंजीत सिंह कमीशन कॉन्स्टिट्यूट किया सी, तो उस तो बाद जो रिपोर्ट आई सी उस रिपोर्ट नू सरकार ने एक्सेप्ट किया जी। ओदे विच ही सीगा कि एक स्पेशल इन्वेस्टिगेशन टीम का गठन किया जावे जी। ते वो जो स्पेशल इन्वेस्टिगेशन टीम बनी सी उस दे विच मैं भी एक मेंबर सीगा जी। ਕਮਿਸ਼ਨ ਦੀ ਰਿਪੋਰਟ ਸੀਗੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਤਾਂ ਸਰਕਾਰ ਦੇ ਕੋਲ ਗਈ ਸੀ ਜੀ, ਲੇਕਿਨ ਜੋ ਇਨਵੈਸਟੀਗੇਸ਼ਨ ਦੀ ਰਿਪੋਰਟ ਹੁੰਦੀ ਹੈ ਉਹ ਟ੍ਰਾਇਲ ਕੋਰਟ ਨੂੰ ਜਾਂਦੀ ਹੈ, ਤੇ ਟ੍ਰਾਇਲ ਕੋਰਟ ਸਾਡੇ ਵਾਸਤੇ ਫਰੀਦਕੋਟ ਦੀ ਜ਼ਿਲ੍ਹਾ ਅਦਾਲਤ ਡਿਸਟ੍ਰਿਕਟ ਕੋਰਟ ਹੈ ਜੀ, ਡਿਸਟ੍ਰਿਕਟ ਐਂਡ ਸੈਸ਼ਨ ਕੋਰਟ ਕਿਹਾ ਜਾਂਦਾ ਹੈ ਜੀ। ਅਸੀਂ ਆਪਣੀ ਰਿਪੋਰਟ ਉੱਥੇ ਦਿੱਤੀ ਸੀ ਜੀ, ਤੇ ਅਦਾਲਤ ਉਹਨੂੰ ਚੈੱਕ ਕਰਦੀ ਹੈ, ਜੇਕਰ ਰਿਪੋਰਟ ਦਰੁਸਤ ਪਾਇਆ ਜਾਂਦਾ ਹੈ ਤਾਂ ਉਹ ਪੁੱਟ ਇਨ ਟੂ ਕੋਰਟ ਕਰਦੀ ਹੈ ਜੀ। ਤਾਂ ਆਪਣੀ ਰਿਪੋਰਟ ਅਸੀਂ ਫਰੀਦਕੋਟ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਦਿੱਤਾ ਸੀ, ਉੱਥੇ ਟ੍ਰਾਇਲ ਹੋਣਾ ਸੀ, ਟ੍ਰਾਇਲ ਦਾ ਕੰਮ ਪ੍ਰੋਸੈਸ ਸ਼ੁਰੂ ਵੀ ਹੋ ਗਿਆ ਸੀ। ਸਭ ਤੋਂ ਵੱਡੀ ਗੱਲ ਹੈ ਕਿ ਇਹ ਸਾਰੇ ਓਬਜੈਕਸ਼ਨ ਜੋ ਮਤਲਬ ਇਸ ਰਿਟ ਪਟੀਸ਼ਨ ਦੇ ਵਿੱਚ ਦੋਸ਼ੀਆਂ ਵੱਲੋਂ ਲਗਾਏ ਗਏ ਸੀਗੇ, ਇਹ ਸਾਰੇ ਓਬਜੈਕਸ਼ਨ ਉਹਨਾਂ ਨੇ ਸੈਸ਼ਨ ਕੋਰਟ ਫਰੀਦਕੋਟ ਦੇ ਸਾਹਮਣੇ ਵੀ ਰੱਖੇ ਸੀਗੇ। ਉਹਨਾਂ ਨੇ ਕਿਹਾ ਸੀ ਕਿ ਹਾਂ ਇੱਕ ਅਫਸਰ ਦਾ ਹੀ ਸਾਈਨ ਹੈ, ਲੇਕਿਨ ਕਾਨੂੰਨ ਇਹੀ ਕਹਿੰਦਾ ਹੈ ਕਿ ਹਾਂ ਇੱਕ ਅਫਸਰ ਦਾ ਜੇਕਰ ਸਿਗਨੇਚਰ ਹੋਵੇ ਤਾਂ ਵੀ ਕੋਈ ਹਰਜ ਨਹੀਂ ਹੈ, ਕਿਉਂਕਿ ਹਮੇਸ਼ਾ ਇੱਕ ਅਫਸਰ ਦਾ ਹੀ ਸਿਗਨੇਚਰ ਹੁੰਦਾ ਹੈ। ਕੋਈ ਵੀ ਪੁਲਿਸ ਰਿਪੋਰਟ ਜੋ ਅਦਾਲਤ ਨੂੰ ਸੌਂਪੀ ਜਾਂਦੀ ਹੈ ਟ੍ਰਾਇਲ ਕੋਰਟ ਨੂੰ, ਉਹਦੇ ਉੱਤੇ ਇੱਕ ਅਫਸਰ ਦਾ ਹੀ ਹੁੰਦਾ ਹੈ। ਉਹਨਾਂ ਨੇ ਇਹ ਗੱਲ ਵੀ ਰੱਖੀ ਸੀ ਕਿ ਹਾਂ ਬਾਕੀ ਕਈ ਮੈਂਬਰਸ ਨੇ ਜਿਹਨਾਂ ਦੀ ਸਹਿਮਤੀ ਨਹੀਂ ਹੈ, ਤਾਂ ਅਦਾਲਤ ਨੇ ਸਿੰਪਲੀ ਇਹ ਕਹੀ ਸੀ ਕਿ ਜੇਕਰ ਜਿਹਨਾਂ ਦੀ ਸਹਿਮਤੀ ਨਹੀਂ ਹੈ ਉਹਨਾਂ ਦਾ ਤੁਸੀਂ ਕੋਰਟ ਦੇ ਵਿੱਚ ਸਟੇਟਮੈਂਟ ਕਰਵਾ ਸਕਦੇ ਹੋ ਕਿਸੇ ਵੀ ਸਟੇਜ ਦੇ ਉੱਤੇ, ਜੁਡੀਸ਼ੀਅਲ ਪ੍ਰੋਸੀਡਿੰਗ ਦਾ ਹਿੱਸਾ ਹੋ ਜਾਏਗਾ। ਤੇ ਉਹਨਾਂ ਨੇ ਇਹ ਸਾਰੇ ਜੋ ਇਤਰਾਜ਼ ਸੀਗੇ ਓਬਜੈਕਸ਼ਨ ਸੀਗੇ ਉਹ ਓਬਜੈਕਸ਼ਨ ਓਵਰ ਰੂਲ ਕਰ ਦਿੱਤੇ ਸੀ, ਲੇਕਿਨ ਇਹ ਜੋ ਸਿਵਲ ਰਿਟ ਪਟੀਸ਼ਨ ਪਹਿਲਾਂ ਤੋਂ ਚੱਲ ਰਿਹਾ ਸੀ
ਉਹਦੇ ਵਿੱਚ ਇਹ ਸਾਰਾ ਜੋ ਫੈਸਲਾ ਜੋ ਅਸੀਂ ਵੇਖ ਰਹੇ ਹਾਂ ਇਹ ਫੈਸਲਾ ਆਇਆ ਹੈ ਤੇ ਜੋ ਆਬਜੈਕਸ਼ਨ ਸੀਗੇ ਉਹਦੇ ਵਿੱਚ ਕੋਈ ਦਮ ਨਹੀਂ ਸੀਗਾ ਟ੍ਰਾਇਲ ਕੋਰਟ ਨੇ ਰਿਜੈਕਟ ਕਰ ਦਿੱਤਾ ਸੀ ਸਾਰੇ ਆਬਜੈਕਸ਼ਨ ਜੀ ਨੈਕਸਟ ਸਵਾਲ ਜੀ ਆਈਜੀ ਸਾਹਿਬ ਬਹੁਤ ਸਾਰੇ ਨਾ ਕੁਐਸਚਨਸ ਨੇ ਕਿਉਂਕਿ ਤਿੰਨ ਕੁਰੈਕਟ ਮੀ ਇਫ ਆਮ ਰੋਂਗ ਤੁਸੀਂ ਮੈਨੂੰ ਕੁਰੈਕਟ ਕਰਨਾ ਤਿੰਨ ਡਿਫਰੈਂਟ ਕੇਸ ਹੈ ਜੀ ਇੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਜਿਹੜੀ ਕਿ ਬੁਰਜਵਾਰ ਸਿੰਘ ਵਾਲਾ ਅਤੇ ਬਰਗਾੜੀ ਪਿੰਡ 'ਤੇ ਉਹ ਕੇਸ ਹੈ ਜੀ ਦੂਸਰਾ ਕੇਸ ਹੈ ਕੋਟਕਪੁਰਾ ਗੋਲੀਕਾਂਡ ਤੀਸਰਾ ਬਹਿਬਲ ਕਲਾਂ ਇਹ ਤਿੰਨ ਅੱਡ ਅੱਡ ਕੇਸ ਹੈ ਜੀ ਐਮ ਆਈ ਕਰੈਕਟ ਦੇਖੋ ਜੋ ਬੇਅਦਬੀ ਦੇ ਇੰਸੀਡੈਂਟਸ ਹੋਏ ਸੀਗੇ ਨਾ ਜੀ ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਫਾਇਰਿੰਗ ਹੋਈ ਨਾ ਕੋਟਕਪੁਰਾ ਦੇ ਵਿੱਚ ਬਹਿਬਲ ਕਲਾਂ ਦੇ ਵਿੱਚ ਜੀ 14 ਅਕਤੂਬਰ 2015 ਨੂੰ ਜੀ ਕੋਟਕਪੁਰਾ ਤੇ ਬਹਿਬਲ ਕਲਾਂ ਦੇ ਵਿੱਚ ਫਾਇਰਿੰਗ ਹੋਈ ਸੀ ਜੀ ਠੀਕ ਹੈ ਜੀ ਫਾਇਰਿੰਗ ਤੋਂ ਪਹਿਲਾਂ 10 ਇੰਸੀਡੈਂਟ ਹੋਏ ਸੀਗੇ ਬੇਅਦਬੀ ਦੇ ਇੱਕ ਬਰਗਾੜੀ ਦੇ ਵਿੱਚ ਤੇ ਇੱਕ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਤੇ ਇੱਕ ਹੋਰ ਹੋਇਆ ਸੀ ਦੋਵੇਂ ਪਿੰਡਾਂ ਦੇ ਵਿੱਚ ਤੇ 3 ਇੰਸੀਡੈਂਟ ਸੀਗੇ ਉਹਨਾਂ ਇੰਸੀਡੈਂਟ ਬੇਅਦਬੀ ਦੇ ਇੰਸੀਡੈਂਟਸ ਨੂੰ ਲੈ ਕੇ ਪ੍ਰੋਟੈਸਟ ਹੋਇਆ ਸੀ ਤੇ ਨਾਲ ਦੇ ਨਾਲ ਗੁਰਮੀਤ ਰਾਮ ਰਹੀਮ ਜੋ ਡੇਰਾ ਸੱਚਾ ਸੌਦਾ ਦੇ ਸੀਗੇ ਉਹਨਾਂ ਨੂੰ ਮਾਫ਼ੀ ਦਿੱਤੀ ਗਈ ਸੀਗੀ ਠੀਕ ਹੋਈ ਸੀਗੀ ਤੇ ਇਹ 3 ਕਾਰਨ ਸੀਗੇ ਇੱਕ ਤਾਂ ਬੇਅਦਬੀ ਦੀਆਂ ਘਟਨਾਵਾਂ ਦੂਸਰਾ ਮਾਫ਼ੀ ਦੇਣਾ ਤੀਸਰਾ MSG 2 ਜੋ ਉਹਨਾਂ ਦੀ ਮੂਵੀ ਸੀਗੀ ਰਿਲੀਜ਼ ਕਰਨਾ ਇਹ 3 ਕਾਰਨ ਸੀਗੇ ਜਿਸ ਕਰਕੇ ਪ੍ਰੋਟੈਸਟ ਕੋਟਕਪੁਰਾ ਤੇ ਬਹਿਬਲ ਕਲਾਂ ਦੇ ਵਿੱਚ ਹੋਇਆ ਸੀ ਜਿੱਥੇ ਸ਼ਾਂਤਮਈ ਧਰਨਾ ਦੇ ਰਹੇ ਲੋਕਾਂ ਦੇ ਉੱਤੇ ਫਾਇਰਿੰਗ ਹੋਈ ਸੀਗੀ ਤੇ ਇਹ ਇਹਦੇ ਵਿੱਚ ਅਸੀਂ ਇਹ ਵੇਖਦੇ ਹਾਂ ਕਿ ਮਤਲਬ ਦੇਰ ਆਰ 2 ਸੈਟਸ ਆਫ ਇੰਸੀਡੈਂਟ ਜਿਸ ਤਰ੍ਹਾਂ CBI ਕਰ ਰਹੀ ਸੀਗੀ ਬੇਅਦਬੀ ਦੀਆਂ ਘਟਨਾਵਾਂ ਦੀ ਇਨਵੈਸਟੀਗੇਸ਼ਨ ਤੋਂ ਉਹਨਾਂ ਨੇ ਕੀ ਕੀਤਾ ਸੀ ਕਿ ਕਲੋਜ਼ਰ ਰਿਪੋਰਟ ਪੜ੍ਹ ਦਿੱਤੀ ਸੀ ਕਲੋਜ਼ਰ ਰਿਪੋਰਟ ਉਹਨਾਂ ਨੇ CBI ਦੀ ਸਪੈਸ਼ਲ ਅਦਾਲਤ ਜੋ ਹੁੰਦੀ ਹੈ ਪੰਜਾਬ ਵਾਸਤੇ ਮੋਹਾਲੀ ਦੇ ਵਿੱਚ ਉੱਥੇ ਉਹਨਾਂ ਨੇ ਫਾਈਲ ਕੀਤੀ ਸੀ ਜੋ ਫਾਇਰਿੰਗ ਵਾਲੇ ਇੰਸੀਡੈਂਟ ਸੀਗੇ ਉਹ ਸਾਡੇ ਕੋਲ ਚੱਲ ਰਹੇ ਸੀ ਬਾਅਦ ਦੇ ਵਿੱਚ ਜੋ ਅਸੀਂ ਰੀਟੋਗ੍ਰਾਫ ਫਾਈਲ ਕੀਤਾ ਸੀ ਪ੍ਰੋਟੈਸਟ ਪਟੀਸ਼ਨ ਤਾਂ ਉਹ ਬੇਅਦਬੀ ਦੇ ਕੇਸ ਵੀ ਸਾਡੇ ਕੋਲ ਆ ਗਏ ਸੀ ਉਹਦੇ ਵਾਸਤੇ ਇੱਕ ਵੱਖਰੀ SIT ਸਰਕਾਰ ਨੇ ਬਣਾ ਦਿੱਤੀ ਸੀ ਲੇਕਿਨ ਮੇਰੇ ਕੋਲ ਜੋ ਸੀਗਾ ਉਹ ਬਹਿਬਲ ਕਲਾਂ ਤੇ ਕੋਟਕਪੁਰਾ ਦੀ ਫਾਇਰਿੰਗ ਦੇ ਕੇਸ ਸੀਗੇ ਜਿਹਨਾਂ ਦੀ ਇਨਵੈਸਟੀਗੇਸ਼ਨ ਮੈਂ ਕਰ ਰਿਹਾ ਸੀ ਤਾਂ ਜੋ ਰਿਪੋਰਟ ਰੱਦ ਹੋਈ ਹੈ ਉਹਨੂੰ ਅਸੀਂ ਚਲਾਨ ਕਹਿੰਦੇ ਹਾਂ ਚਲਾਨ ਕਰ ਸਕਦੇ ਹਾਂ ਚਾਰਜਸ਼ੀਟ ਕਰ ਸਕਦੇ ਹਾਂ ਉਹ ਕੋਟਕਪੁਰਾ ਕੇਸ ਦੇ ਵਿੱਚ ਜੋ ਅਸੀਂ ਚਲਾਨ ਦਿੱਤਾ ਸੀ ਉਹ ਚਲਾਨ ਰੱਦ ਹੋਇਆ ਹੈ ਬਹਿਬਲ ਕਲਾਂ ਕੇਸ ਦੇ ਵਿੱਚ ਜੋ ਅਸੀਂ ਚਲਾਨ ਦਿੱਤਾ ਸੀ ਜਿਸ ਦੇ ਵਿੱਚ 2 ਵਿਅਕਤੀ ਸ਼ਹੀਦ ਹੋਏ ਸਨ ਉਹ ਕੇਸ ਹਲੇ ਵੀ ਜ਼ਿਲ੍ਹਾ ਅਦਾਲਤ ਦੇ ਵਿੱਚ ਟ੍ਰਾਇਲ ਕੋਰਟ ਦੇ ਵਿੱਚ ਚੱਲ ਰਹੇ ਨੇ ਉਹ ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ ਬਹਿਬਲ ਕਲਾਂ ਕੇਸ ਚੱਲ ਰਿਹਾ ਹੈ ਕੋਟਕਪੁਰਾ ਕੇਸ ਦੀ ਰਿਪੋਰਟ ਰੱਦ ਹੋ ਗਈ ਆਈਜੀ ਸਾਹਿਬ ਕੀ ਕਾਰਨ ਸੀਗਾ ਕਿ ਤੁਸੀਂ ਪ੍ਰਬੋਧ ਕੁਮਾਰ ਜੀ ਤੁਹਾਡੇ ਹੈੱਡ ਸੀਗੇ ਅਤੇ ਫਿਰ ਉਸ ਤੋਂ ਬਾਅਦ ਤੁਸੀਂ ਟੋਟਲ 5 ਜਾਣੇ ਸੀਗੇ ਸੋ ਕੀ ਕਾਰਨ ਰਿਹਾ ਕਿ ਇੱਕ ਇੱਕ ਕਰਕੇ 2-3 ਜਾਣੇ ਛੱਡ ਕੇ ਚਲੇ ਗਏ ਕੀ ਕਾਰਨ ਕੀ ਸੀ ਉਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਸੀ ਜਾਂ ਉਹ ਆਪਦੀ ਮਰਜ਼ੀ ਨਾਲ ਮੇਰੀ ਗੱਲ ਸੁਣੋ ਇਹ ਤਾਂ ਉਹੀ ਦਰਸ਼ਕ ਦੇ ਨੇ ਮੈਂ ਤਾਂ ਆਪਣੀ ਡਿਊਟੀ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਚਲਾ ਗਿਆ ਠੀਕ ਹੈ ਮੈਂ ਆਪਣੇ ਬਾਰੇ ਦੱਸ ਸਕਦਾ ਹਾਂ ਕਿ ਨਾ ਤਾਂ ਕੋਈ ਮੈਨੂੰ ਡਰਾ ਸਕਦਾ ਹੈ ਨਾ ਕੋਈ ਮੈਨੂੰ ਖਰੀਦ ਸਕਦਾ ਹੈ ਜੀ ਤਾਂ ਮੈਂ ਆਪਣੀ ਡਿਊਟੀ ਆਪਣਾ ਕਰਦਾ ਚਲਾ ਗਿਆ ਜੋ ਛੱਡ ਕੇ ਚਲੇ ਗਏ ਜਾਂ ਜਿਹਨਾਂ ਨੇ ਇੰਟਰਸਟ ਨਹੀਂ ਲਿਆ ਉਹਨਾਂ ਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ ਮੈਂ ਆਪਣੇ ਦੇ ਉੱਤੇ ਕਰ ਸਕਦਾ ਹਾਂ ਦੁਬਾਰਾ ਮੈਂ ਇਹੀ ਕਹਿੰਦਾ ਕਿ ਨਾ ਤਾਂ ਮੈਨੂੰ ਕੋਈ ਡਰਾ ਸਕਦਾ ਹੈ ਨਾ ਕੋਈ ਲਾਲਚ ਦੇ ਸਕਦਾ ਹੈ ਇਹ ਮੈਂ ਜ਼ਰੂਰ ਕਰ ਸਕਦਾ ਹਾਂ ਆਪਣੀ ਡਿਊਟੀ ਮੈਂ ਕੀਤੀ ਔਰ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਜੋ ਕੁਛ ਵੀ ਜੋ ਇੰਡੀਆ ਦਾ ਕਾਨੂੰਨ ਹੈ ਅਸੀਂ ਕਾਨੂੰਨ ਕਾਰਵਾਈ ਕੀਤੀ ਇੱਕ ਦਾ ਸਿਗਨੇਚਰ ਹੋਵੇ ਜਾਂ ਕਿਸੇ ਇੱਕ ਦਾ ਸਿਗਨੇਚਰ ਹੀ ਚੱਲਦਾ ਹੈ ਜੋ ਇੰਡੀਆ ਦਾ ਕਾਨੂੰਨ ਹੈ ਅੱਜ ਤੱਕ ਕੋਈ ਵੀ ਐਸਾ ਚਲਾਨ ਜਾਂ ਪੁਲਿਸ ਰਿਪੋਰਟ ਨਹੀਂ ਹੈ ਦੇਸ਼ ਦੇ ਉੱਤੇ ਇੱਕ ਤੋਂ ਵੱਧ ਅਫਸਰ ਦਾ ਸਿਗਨੇਚਰ ਹੋਵੇ ਤਾਂ ਉਹਦੇ ਵਿੱਚ ਕੋਈ ਇਰੈਗੂਲਰਿਟੀ ਨਹੀਂ ਹੈ ਤੇ ਉਹ ਉਸਦੇ ਬਾਰੇ ਕਿੰਤੂ ਪਰੰਤੂ ਟ੍ਰਾਇਲ ਕੋਰਟ ਦੇ ਸਾਹਮਣੇ ਵੀ ਕੀਤਾ ਸੀ ਉਹਨਾਂ ਨੇ ਉਹਨਾਂ ਨੇ ਓਵਰ ਰੂਲ ਕਰ ਦਿੱਤਾ ਸੀ ਕਿ ਇਹ ਕੋਈ ਮਤਲਬ ਇਰੈਗੂਲਰਿਟੀ ਨਹੀਂ ਹੈ ਤੇ ਓਬਜੈਕਸ਼ਨ ਓਵਰ ਰੂਲ ਹੋ ਗਿਆ ਸੀ ਜੀ ਆਈਜੀ ਸਾਹਿਬ ਇੱਕ ਕੁਐਸਚਨ ਹੋਰ ਹੈ ਕਿ ਜਦੋਂ ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਹੋ ਸਕਦਾ ਇਹ ਪ੍ਰਾਈਵੇਸੀ ਇਸ਼ੂ
ਹੋਵੇ ਤੁਸੀਂ ਐਕਸਪਲੇਨ ਕਰ ਸਕਦੇ ਹੋ ਕਿ ਤੁਸੀਂ ਜਿਹੜੇ ਅਟਾਰਨੀ ਜਨਰਲ ਆ ਉਹਨਾਂ ਨੂੰ ਨਾਲ ਲੈ ਕੇ ਆ ਵਕੀਲਾਂ ਨੂੰ ਸਰਕਾਰ ਦੇ ਵਕੀਲਾਂ ਨੂੰ ਕਿਉਂਕਿ ਤੁਸੀਂ ਗਵਰਨਮੈਂਟ ਲਈ ਕੰਮ ਕਰ ਰਹੇ ਸੀ ਉਹਨਾਂ ਨੂੰ ਨਾਲ ਲੈ ਕੇ ਸਲਾਹ ਲੈਂਦੇ ਰਹੇ ਹੋ ਕਿ ਆਪਾਂ ਇਹ ਜਿਹੜਾ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਹੈ ਆਪਾਂ ਕਿਸੇ ਵਿਅਕਤੀ ਵਿਸ਼ੇਸ਼ 'ਤੇ ਟਿੱਪਣੀ ਨਹੀਂ ਕਰ ਰਹੇ ਕਿ ਤੁਸੀਂ ਕੋਈ ਕਮੀ ਹੈ ਤਾਂ ਕੇਸ 'ਚ ਦੱਸੋ ਤੁਸੀਂ ਇਹ ਸਲਾਹ ਲੈਂਦੇ ਰਹੇ ਹੋ ਦੇਖੋ ਦੋ ਤਰੀਕੇ ਦੇ ਨੇ ਕਿਉਂਕਿ ਮੈਨੂੰ ਇਹ ਨਹੀਂ ਪਤਾ ਹੈ ਕਿ ਅਮਰੀਕਾ ਦੇ ਵਿੱਚ ਕੀ ਪ੍ਰੋਵੀਜ਼ਨ ਹੁੰਦਾ ਹੈ ਤੇ ਸਿਸਟਮ ਕੀ ਹੈ ਲੇਕਿਨ ਇੱਥੇ ਸਿਸਟਮ ਹੁੰਦਾ ਹੈ ਕਿ ਜੋ ਅਟਾਰਨੀ ਸਾਡੇ ਟ੍ਰਾਇਲ ਕੋਰਟ ਦੇ ਵਿੱਚ ਹੁੰਦੇ ਨੇ ਉਹਨਾਂ ਦੇ ਨਾਲ ਸਾਡਾ ਤਾਲਮੇਲ ਰਹਿੰਦਾ ਤੇ ਜੋ ਅਸੀਂ ਕਾਨੂੰਨੀ ਸਲਾਹ ਲਈ ਸੀਗੀ ਉਹ ਟ੍ਰਾਇਲ ਕੋਰਟ ਦੇ ਜੋ ਅਟਾਰਨੀ ਸੀਗੇ ਉਹਨਾਂ ਦੇ ਰਾਹੀਂ ਉਹ ਸਾਰਾ ਕੁਛ ਅਸੀਂ ਕੀਤਾ ਸੀ ਲੇਕਿਨ ਜਦੋਂ ਹਾਈ ਕੋਰਟ ਦੇ ਵਿੱਚ ਕੋਈ ਰਿਟ ਫਾਈਲ ਹੋ ਜਾਂਦਾ ਹੈ ਤਾਂ ਉਹਦੇ ਵਾਸਤੇ ਐਡਵੋਕੇਟ ਜਨਰਲ ਜੋ ਹੁੰਦੇ ਨੇ ਪੰਜਾਬ ਸਰਕਾਰ ਦੇ ਉਹ ਸਾਰੀ ਪੈਰਵਾਈ ਕਰਦੇ ਨੇ ਜਦੋਂ ਰਿਟ ਹੋ ਜਾਂਦਾ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ ਜੋ ਕੰਮ ਜ਼ਿਲ੍ਹਾ ਅਦਾਲਤ ਦੇ ਵਿੱਚ ਚੱਲਦਾ ਹੈ ਫਰੀਦਕੋਟ ਉੱਥੇ ਜੋ ਡਿਸਟ੍ਰਿਕਟ ਅਟਾਰਨੀ ਹੁੰਦੇ ਨੇ ਜ਼ਿਲ੍ਹਾ ਲੈਵਲ ਦੇ ਹੁੰਦੇ ਨੇ ਤੇ ਸਾਡਾ ਤਾਲਮੇਲ ਜ਼ਿਲ੍ਹਾ ਲੈਵਲ ਤੇ ਵੀ ਸੀਗਾ ਕਿਉਂਕਿ ਉਹਨਾਂ ਦੇ ਰਾਹੀਂ ਹੀ ਸਾਰਾ ਕੁਛ ਹੁੰਦਾ ਹੈ ਜੋ ਟ੍ਰਾਇਲ ਦਾ ਕੰਮ ਹੁੰਦਾ ਹੈ ਸਰਕਾਰ ਦੀ ਤਰਫੋਂ ਡਿਸਟ੍ਰਿਕਟ ਅਟਾਰਨੀ ਹੀ ਕਰਦੇ ਨੇ ਲੇਕਿਨ ਕੋਈ ਵੀ ਰਿਟ ਫਾਈਲ ਹੋ ਗਿਆ ਤਾਂ ਉਸ ਰਿਟ ਦੀ ਪੈਰਵਾਈ ਹੁੰਦੀ ਹੈ ਜਾਂ ਅਪੀਅਰੈਂਸ ਹੁੰਦੀ ਹੈ ਉਹ ਸਾਰਾ ਕੁਛ ਐਡਵੋਕੇਟ ਜਨਰਲ ਪੰਜਾਬ ਜੋ ਸਟੇਟ ਲੈਵਲ ਦੇ ਹੁੰਦੇ ਨੇ ਚੰਡੀਗੜ੍ਹ ਦੇ ਵਿੱਚ ਜਿਹਨਾਂ ਦਾ ਦਫ਼ਤਰ ਹੁੰਦਾ ਹੈ ਉਹ ਕਰਦੇ ਨੇ ਤੇ ਜਦੋਂ ਰਿਟ ਫਾਈਲ ਹੋਇਆ ਸੀ ਤਾਂ ਉਹ ਸਾਰਾ ਰਿਕਾਰਡ ਅਸੀਂ ਜਾਂ ਜੋ ਵੀ ਹੈ ਬਰੀਫਿੰਗ ਅਸੀਂ ਉਹਨਾਂ ਨੂੰ ਕੀਤੀ ਸੀ ਉਹ ਆਪਣੇ ਹਿਸਾਬ ਦੇ ਨਾਲ ਉਹਨਾਂ ਨੇ ਕੀਤਾ ਦਿੱਲੀ ਦੇ ਵਕੀਲ ਲੈ ਕੇ ਆਏ ਜੋ ਕਰਨਾ ਸੀ ਉਹਨਾਂ ਨੇ ਕੀਤਾ ਰਿਜ਼ਲਟ ਸਾਡੇ ਸਾਹਮਣੇ ਹੈ ਇਸ ਕਰਕੇ ਮੈਂ ਬਹੁਤੇ ਜ਼ਿਆਦਾ ਟਿੱਪਣੀ ਨਹੀਂ ਕਰ ਸਕਦਾ ਹਾਂ ਮੈਂ ਇਹੀ ਕਹਾਂਗਾ ਕਿ ਹਾਂ ਜੇਕਰ ਕਿਸੇ ਨੇ ਵੀ ਬਹਿਸ ਕਰਨੀ ਹੈ ਜੋ ਸਾਡੀ ਰਿਪੋਰਟ ਹੈ ਰਿਪੋਰਟ ਦੇ ਉੱਤੇ ਬਹਿਸ ਕਰੇ ਮੈਂ ਹਰ ਚੀਜ਼ ਦਾ ਜਵਾਬ ਦੇਣ ਵਾਸਤੇ ਤਿਆਰ ਹਾਂ ਦੂਸਰਾ ਟ੍ਰਾਇਲ ਜ਼ਰੂਰ ਹੋਣਾ ਚਾਹੀਦਾ ਹੈ ਮਤਲਬ ਇਹ ਕਹਿੰਦੇ ਕਿ ਹਾਂ ਰਿਪੋਰਟ ਬਾਇਸਡ ਹੈ ਆਪਣੇ ਆਪ ਦੇ ਵਿੱਚ ਇਹ ਬਾਇਸ ਇਹਦੇ ਵਿੱਚ ਨਜ਼ਰ ਆਉਂਦਾ ਹੈ ਇਹ ਕਹਿਣਾ ਹੀ ਇੱਕ ਬਾਇਸ ਹੈ ਕਿਉਂਕਿ ਟ੍ਰਾਇਲ ਤਾਂ ਹੋਣਾ ਹੈ ਫਰੀਦਕੋਟ ਦੇ ਵਿੱਚ ਉਸ ਅਦਾਲਤ ਨੇ ਕੋਗਨੀਜੈਂਸ ਲੈ ਲਿਆ ਸੀ ਤੇ ਜਦੋਂ ਉੱਥੇ ਟ੍ਰਾਇਲ ਹੋ ਜਾਂਦਾ ਟ੍ਰਾਇਲ ਮੀਨਸ ਕਿ ਜੋ ਵਿਟਨੈਸ ਸਾਡੇ ਨੇ ਗਵਾਹ ਨੇ ਗਵਾਹਾਂ ਦੇ ਬਿਆਨ ਹੁੰਦੇ ਗਵਾਹਾਂ ਦੇ ਬਿਆਨ ਤੋਂ ਬਾਅਦ ਉਹ ਸਾਰੇ ਸਬੂਤ ਜੋ ਡਾਕੂਮੈਂਟਰੀ ਐਵੀਡੈਂਸ ਸੀਗਾ ਉਹ ਸਾਰਾ ਵੇਖ ਕੇ ਸਾਲ ਲੱਗਦਾ ਦੋ ਸਾਲ ਲੱਗਦਾ ਤਿੰਨ ਸਾਲ ਲੱਗਦਾ ਜੇਕਰ ਕਿਸੇ ਨੂੰ ਸਜ਼ਾ ਹੋਣੀ ਸੀ ਉਹ ਸਜ਼ਾ ਹੋ ਜਾਂਦੀ ਜੇਕਰ ਕਿਸੇ ਦੇ ਖਿਲਾਫ਼ ਮੰਨ ਲਓ ਅਦਾਲਤ ਦੀ ਨਜ਼ਰ ਦੇ ਵਿੱਚ ਸਬੂਤ ਨਹੀਂ ਹੈ ਉਹ ਬਰੀ ਹੋ ਸਕਦਾ ਸੀ ਐਕਵਿਟਲ ਹੋ ਸਕਦਾ ਸੀ ਉਹਦੇ ਉੱਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀ ਸਾਡਾ ਇਹ ਸੀਗਾ ਕਿ ਅਸੀਂ ਆਪਣਾ ਬੈਸਟ ਜੋ ਇਨਵੈਸਟੀਗੇਸ਼ਨ ਦੇ ਵਿੱਚ ਜੋ ਅਸੀਂ ਕਲੈਕਟ ਕਰ ਸਕਦੇ ਸੀ ਐਵੀਡੈਂਸ ਤੇ ਜੋ ਆਪਣੇ ਵਿਟਨੈਸਿਸ ਉਹ ਸਾਰਾ ਅਸੀਂ ਅਦਾਲਤ ਦੇ ਸਾਹਮਣੇ ਰੱਖ ਦਿੱਤਾ ਸੀ ਲੇਕਿਨ ਨਾ ਉਹਨਾਂ ਦੀ ਗਵਾਹੀ ਹੋਈ ਨਾ ਡਾਕੂਮੈਂਟਰੀ ਐਵੀਡੈਂਸ ਹੀ ਐਪਰੀਸ਼ੀਏਟ ਹੋਏ ਇਹ ਉੱਪਰ ਉੱਪਰ ਸਿਵਲ ਲਿਟੀਗੇਸ਼ਨ ਦੇ ਵਿੱਚ ਫੈਸਲਾ ਆਇਆ ਹੈ ਫੈਸਲੇ ਤੇ ਅਸੀਂ ਤਾਂ ਕੋਈ ਟਿੱਪਣੀ ਨਹੀਂ ਕਰ ਸਕਦੇ ਕਿਉਂਕਿ ਸਾਡਾ ਕਾਨੂੰਨ ਉਸ ਦੇ ਉੱਤੇ ਇਜਾਜ਼ਤ ਨਹੀਂ ਦਿੰਦਾ ਠੀਕ ਹੈ ਆਈ ਜੀ ਸਾਹਿਬ ਮੈਂ ਤੁਹਾਡੀ ਇੱਕ ਇੰਟਰਵਿਊ ਦੇਖੀ ਸੀ ਮੈਂ ਪੜ੍ਹਿਆ ਵੀ ਸੀ ਕਿ ਤੁਸੀਂ ਓਨਰੇਬਲ ਮਾਨਯੋਗ ਫੂਲਕਾ ਸਾਹਿਬ ਨੂੰ ਵੀ ਕਿਹਾ ਸੀਗਾ ਕਿ ਤੁਸੀਂ ਇਹ ਕੇਸ ਲੜੋ ਉਹਨਾਂ ਨੇ ਕੀ ਬਿਲਕੁਲ ਨਾ ਕਰਤੀ ਸੀ ਜਾਂ ਉਹਨਾਂ ਦੇ ਕੋਈ ਕਾਰਨ ਮਜਬੂਰੀਆਂ ਰਹੀਆਂ ਸੀ ਦੇਖੋ ਵਕੀਲ ਦੀ ਕੋਈ ਮਜਬੂਰੀ ਨਹੀਂ ਹੁੰਦੀ ਆ ਜੀ ਇੱਕ ਮੈਂ ਕਲੀਅਰ ਕੱਟ ਮੇਰੇ ਇੰਟਰਵਿਊ ਦੇ ਵਿੱਚ ਆ ਗਿਆ ਸੀ ਕਿਉਂਕਿ ਫੂਲਕਾ ਸਾਹਿਬ ਦੇ ਸਟੇਟਮੈਂਟ ਅਖਬਾਰਾਂ ਦੇ ਵਿੱਚ ਆਏ ਸੀਗੇ ਕਿ ਜੇਕਰ ਇਹਨਾਂ ਕੇਸਾਂ ਦੇ ਬਾਰੇ ਕਿਸੇ ਕਿਸਮ ਦੀ ਪੈਰਵਾਈ ਕਰਨੀ ਹੈ ਤਾਂ ਉਹਨਾਂ ਦਾ ਬਿਆਨ ਸੀਗਾ ਜੇ ਮੈਂ ਕਰਾਂਗਾ ਜੀ ਮਤਲਬ ਆਪਣੇ ਲੈਵਲ 'ਤੇ ਫਰੀ ਆਫ ਕੋਸਟ ਕਰਾਂਗਾ ਤਾਂ ਮੈਨੂੰ ਜਦੋਂ ਮਹਿਸੂਸ ਹੋਇਆ ਕਿ ਸਰਕਾਰੀ ਪੱਖੋਂ ਚੰਗੇ ਤਰੀਕੇ ਦੇ ਨਾਲ ਪੈਰਵਾਈ ਨਹੀਂ ਹੋ ਰਹੀ ਹੈ ਤਾਂ ਮੈਂ ਉਹਨਾਂ ਨੂੰ ਅਪਰੋਚ ਕੀਤਾ ਸੀ ਕਿ ਤੁਸੀਂ ਮਤਲਬ ਇੱਕ ਇੰਟਰਵੈਨਰ ਦੇ ਰੂਪ ਦੇ ਵਿੱਚ ਤੁਸੀਂ ਆ ਸਕਦੇ ਹੋ ਤੇ ਤੁਸੀਂ ਜੇਕਰ ਇੱਕ ਵਾਰ ਵੀ ਪੇਸ਼ ਹੋ ਗਏ ਤਰੀਕ ਡਿਸਮਿਸ ਹੋ ਜਾਣਗੇ ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਵਾਰ ਫਾਈਲ ਸਾਰਾ ਪੜ੍ਹ ਲਓ ਕਿਉਂਕਿ ਉਹ ਰੈਗੂਲਰਲੀ ਆਉਂਦੇ ਸੀਗੇ ਫਰੀਦਕੋਟ ਜਿੱਥੇ ਇੰਸੀਡੈਂਟਸ ਹੋਏ ਸੀਗੇ ਉਹ ਪਹਿਲਾਂ ਤੋਂ ਹੀ ਆਉਂਦੇ ਸੀ ਉਹ ਸਾਰਾ ਉੱਥੇ ਉਹਨਾਂ ਦਾ ਸਟੇਟਮੈਂਟ ਕਾਫੀ ਜ਼ਿਆਦਾ ਉਹ ਸੀਗਾ ਕਿ ਅਸੀਂ ਮਤਲਬ ਜੋ ਦੋਸ਼ੀਆਂ ਨੇ ਉਹਨਾਂ ਦੇ ਖਿਲਾਫ਼ ਜੇਕਰ ਕਾਰਵਾਈ ਹੁੰਦੀ ਹੈ ਤਾਂ ਉਹ ਆਪਣਾ ਯੋਗਦਾਨ ਉਹਦੇ ਵਿੱਚ ਪਾਉਣਗੇ ਕਿਉਂਕਿ ਜੋ ਇੰਸੀਡੈਂਟ ਹੋਇਆ ਹੈ ਜੋ ਵੀ ਇੰਸੀਡੈਂਟ ਹੋਏ ਨੇ ਓਫੈਂਸ ਹੋਇਆ ਹੈ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ
ਉਹਨਾਂ ਦਾ ਇੱਕ ਲਾਈਨ ਦਾ ਹੀ ਸੀਗਾ ਕਿ ਮੈਂ ਸੁਪਰੀਮ ਕੋਰਟ ਤੋਂ ਥੱਲੇ ਐਪੀਅਰ ਨਹੀਂ ਹੁੰਦਾ। ਮੈਂ ਉਹਨਾਂ ਨੂੰ ਜ਼ਰੂਰ ਕਿਹਾ ਸੀ ਕਿ ਦੇਖੋ ਇਹ ਕੇਸ ਬਹੁਤ ਹੀ ਇੰਪੋਰਟੈਂਟ ਕੇਸ ਹੈ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਤੇ ਤੁਸੀਂ ਹਾਈ ਕੋਰਟ ਵੀ ਐਪੀਅਰ ਹੋ ਸਕਦੇ ਹੋ, ਤੁਸੀਂ ਜ਼ਿਲ੍ਹਾ ਅਦਾਲਤ ਦੇ ਵਿੱਚ ਵੀ ਐਪੀਅਰ ਹੋ ਸਕਦੇ ਹੋ, ਕੋਈ ਬੰਧਨ ਨਹੀਂ ਹੈ। ਲੇਕਿਨ ਉਹ ਆਪਣੇ ਸਟੈਂਡ ਤੇ ਅੜੇ ਰਹੇ, ਉਹਨਾਂ ਨੇ ਕੋਈ ਸਹਿਯੋਗ ਨਹੀਂ ਕੀਤਾ। ਜਦੋਂ ਉਹਨਾਂ ਨੇ ਹੁਣ ਬਿਆਨਬਾਜ਼ੀ ਸ਼ੁਰੂ ਕੀਤੀ ਤਾਂ ਮੈਂ ਫੋਨ ਕਰਕੇ ਕਿਹਾ ਕਿ ਤੁਸੀਂ ਆਪਣਾ ਮੌਕਾ ਗਵਾ ਚੁੱਕੇ ਹੋ, ਮੈਂ ਨੌਕਰੀ ਛੱਡ ਦਿੱਤੀ ਹੈ, ਤੁਸੀਂ ਮਤਲਬ ਮੇਰੇ ਮਨ ਨੂੰ ਕਾਫੀ ਜ਼ਿਆਦਾ ਠੇਸ ਮਤਲਬ ਦੁੱਖ ਪਹੁੰਚ ਰਿਹਾ ਹੈ ਕਿ ਉਦੋਂ ਮੌਕਾ ਸੀਗਾ ਤੁਸੀਂ ਆ ਜਾਂਦੇ ਤੇ ਇਹ ਅੰਜਾਮ ਕੁਛ ਹੋਰ ਹੁੰਦਾ, ਰਿਜ਼ਲਟ ਕੁਛ ਹੋਰ ਆਉਣਾ ਸੀ, ਤੇ ਹੁਣ ਤੁਸੀਂ ਰਾਜਨੀਤੀ ਨਾ ਕਰੋ। ਲੇਕਿਨ ਜਦੋਂ ਬਾਅਦ ਨਹੀਂ ਆਏ ਫਿਰ ਮੈਨੂੰ ਇਹ ਸਟੇਟਮੈਂਟ ਮੀਡੀਆ ਦੇ ਵਿੱਚ ਵੀ ਦੇਣਾ ਪਿਆ, ਕਿਉਂਕਿ ਰਾਜਨੀਤੀ ਮੈਨੂੰ ਪਸੰਦ ਨਹੀਂ ਹੈ ਕਿ ਕੋਈ ਇਸ ਮੁੱਦੇ ਦੇ ਉੱਤੇ ਰਾਜਨੀਤੀ ਕਰੇ। ਜੋ ਕੰਮ ਹੈ, ਜੋ ਡਿਊਟੀ ਬਣਦੀ ਹੈ, ਉਹ ਡਿਊਟੀ ਤਾਂ ਕਰਨੀ ਚਾਹੀਦੀ ਸੀ, ਡਿਊਟੀ ਤੁਸੀਂ ਕੀਤੀ ਨਹੀਂ ਤੇ ਰਾਜਨੀਤੀ ਤੁਸੀਂ ਕਰ ਰਹੇ ਹੋ, ਤਾਂ ਮੈਂ ਬਿਆਨ ਦਿੱਤਾ ਸੀ। ਜੀ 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 ਅਜੀ ਸਾਹਿਬ, ਮੈਂ ਨਾ ਇੰਟਰਵਿਊ ਕੀਤੇ ਸੀਨੀਅਰ ਅਕਾਲੀ ਲੀਡਰਸ ਦੇ ਐਸੇ ਮੰਚ ਤੋਂ ਜਦੋਂ ਵੀ, ਕਿਉਂਕਿ ਨਾਨਕ ਕੋਈ ਸਿੱਖ ਸਮਾਜ ਹੀ ਨਹੀਂ। ਨਹੀਂ ਚਲੋ ਤੁਸੀਂ, ਮੈਂ ਉਹਨਾਂ ਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਹਾਂ ਜੀ। ਕੋਈ ਇੰਟਰਵਿਊ ਜਾਂ ਕੋਈ ਮੈਂ ਆਰੋਪ ਪ੍ਰਤਿਆਰੋਪ ਦੇ ਵਿੱਚ ਨਹੀਂ ਜਾਣਾ ਚਾਹੁੰਦਾ। ਚੰਗੀ ਗੱਲ ਹੈ ਜੀ, ਮੈਂ ਤਾਂ ਸਿਰਫ, ਹਾਂਜੀ ਸਮਝ ਗਿਆ ਤੁਹਾਡੀ ਗੱਲ। ਨਾ ਨਾ, ਮੇਰੀ ਗੱਲ ਤਾਂ ਸੁਣੋ, ਮੈਂ ਫੈਕਚੁਅਲ ਗੱਲ ਕਰ ਸਕਦਾ ਹਾਂ। ਜੋ ਮੇਰੀ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਦੇ ਬਾਰੇ ਤੁਸੀਂ ਕਹੋ, ਉਹ ਤਾਂ ਗਾਲ ਕੱਢਦੇ ਨੇ ਸਾਰਿਆਂ ਨੂੰ, ਗਾਲ ਕੱਢਦੇ ਨੇ, ਠੀਕ ਹੈ ਨਾ ਜੀ। ਅਸੀਂ ਤਾਂ ਗਾਲ ਨਹੀਂ ਕੱਢ ਸਕਦੇ, ਉਹਨਾਂ ਦੇ ਕੋਲ ਚੈਨਲ ਹੈ, ਉਹਨਾਂ ਦਾ ਚੈਨਲ ਦਿਨ ਰਾਤ ਚੱਲਦੇ ਰਹਿੰਦਾ ਹੈ, ਠੀਕ ਹੈ ਜੀ। ਨਹੀਂ ਕਿਉਂ ਚੱਲਦਾ ਹੈ, ਕਿ ਉਹਨਾਂ ਨੂੰ ਇਜਾਜ਼ਤ ਕੌਣ ਦਿੰਦਾ ਹੈ, ਇਹ ਸਾਰਾ ਕੁਛ ਬਹੁਤ ਕੁਛ ਹੈ ਜੋ ਇੱਥੇ ਇਨਕੁਆਇਰੀ ਦਾ ਸਬਜੈਕਟ ਮੈਟਰ ਹੈ ਜੀ, ਤੇ ਉਹ ਤਾਂ ਬਾਅਦ ਦੇ ਵਿੱਚ ਸਮਝ ਦੇ ਵਿੱਚ ਆ ਜਾਏਗਾ, ਤੁਸੀਂ ਦੇਖ ਲੈਣਾ। ਠੀਕ ਠੀਕ ਆਈ ਜੀ ਸਾਹਿਬ, ਨੈਕਸਟ ਕੁਐਸਚਨ ਨਾਲ ਚੱਲਦੇ ਹਾਂ ਆਪਾਂ ਜੀ। ਦੋ ਕੁਐਸਚਨ ਹੈ ਛੋਟੇ ਛੋਟੇ, ਉਸ ਤੋਂ ਬਾਅਦ ਆਪਾਂ ਫਿਨ ਰੈਪ ਅਪ ਕਰਾਂਗੇ ਜੀ। ਸਰ ਸਾਰਾ ਕੁਛ ਹੋ ਗਿਆ, ਤੁਸੀਂ ਆਪਦੀ ਰਿਪੋਰਟ ਪੇਸ਼ ਕਰਤੀ, ਕੋਈ ਹੋਰ ਸਿੱਟ ਬਣੂਗੀ ਉਹ ਵੀ ਕਰ ਦੂਗੀ, ਸਰਕਾਰਾਂ ਆਉਂਦੀਆਂ ਰਹਿਣੀਆਂ, ਨਵੀਂ ਬਣ ਜੂਗੀ ਕਿਸੇ ਪਾਰਟੀ ਜਾਣੇ, ਆਪਾਂ ਉੱਧਰ ਨਹੀਂ ਜਾਂਦੇ ਗੇ। ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਉਸ ਤੋਂ ਬਾਅਦ ਦੋ ਨੌਜਵਾਨਾਂ ਦੀ, ਕ੍ਰਿਸ਼ਨ ਭਗਵਾਨ ਸਿੰਘ ਅਤੇ ਗੁਰਜੀਤ ਸਿੰਘ ਜੀ ਡੈਥ ਹੋਈ ਆ ਗੋਲੀ ਕਾਰਨ, ਜੋ ਵੀ ਆ, ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ, ਪਰ ਉਸ ਚੀਜ਼ ਨੂੰ ਜਸਟਿਸ ਕਦੋਂ ਮਿਲੂਗਾ ਜੀ? ਦੇਖੋ, ਜਿੱਥੇ ਤੱਕ ਮੇਰਾ ਆਪਣਾ ਤਜਰਬਾ ਹੈ ਜੀ, ਜੀ ਤੇ ਜੋ ਹਾਲਾਤ ਬਣ ਗਏ ਨੇ, ਮੇਰਾ ਆਪਣਾ ਤਜਰਬਾ, ਜੋ ਹਾਲਾਤ ਬਣ ਗਏ ਨੇ, ਤੁਸੀਂ ਜਿਸ ਜਸਟਿਸ ਦੀ ਗੱਲ ਕਰ ਰਹੇ ਹੋ, ਉਹ ਜਸਟਿਸ ਨਹੀਂ ਮਿਲਣਾ ਹੈ। ਨੈਚੁਰਲ ਜਸਟਿਸ ਹੋ ਜਾਵੇ ਉਹ ਹੋ ਸਕਦਾ ਹੈ, ਲੇਕਿਨ ਜਿਸ ਜਸਟਿਸ ਦੀ ਗੱਲ ਤੁਸੀਂ ਕਰ ਰਹੇ ਹੋ ਜਾਂ ਉਸਦੇ ਬਾਰੇ ਸੋਚ ਰਹੇ ਹੋ, ਮੇਰੇ ਐਕਸਪੀਰੀਅੰਸ ਦੇ ਮੁਤਾਬਿਕ ਉਹ ਜਸਟਿਸ ਨਹੀਂ ਮਿਲਣਾ ਹੈ। ਮੈਂ ਇਹੀ ਕਰ ਸਕਦਾ ਹਾਂ ਜੀ ਜੀ ਜੀ। ਜਸਟਿਸ ਡਿਨਾਇਲ ਆਫ ਜਸਟਿਸ ਹੋ ਗਿਆ ਹੈ, ਜਸਟਿਸ ਡਿਨਾਈ ਹੋ ਗਿਆ ਹੈ, ਉਹ ਜਸਟਿਸ ਨਹੀਂ ਮਿਲਣਾ ਹੈ। ਭਾਵੇਂ ਤੁਸੀਂ ਟਾਈਮ ਪਾਸ ਵਾਸਤੇ ਹੋਰ ਇਨਵੈਸਟੀਗੇਸ਼ਨ ਕਰ ਲਓ, ਕੀ ਇਨਵੈਸਟੀਗੇਸ਼ਨ ਹੋਊਗਾ? ਮੈਂ ਤਾਂ ਬਾਰ ਬਾਰ ਇਹੀ ਕਹਿ ਰਿਹਾ ਨਾ ਕਿ ਤੁਸੀਂ ਦੱਸੋ ਨਾ ਕਿ ਉਹਦੇ ਵਿੱਚ ਕੋਈ ਇੱਕ ਲਾਈਨ ਦੱਸ ਦਿਓ ਜੀ। ਜੇਕਰ ਕੋਈ ਵੀ ਚੀਜ਼ ਇੱਕ ਲਾਈਨ ਹੀ ਦੱਸ ਦਿਓ ਜੋ ਤੱਥਾਂ ਦੇ ਉੱਤੇ ਆਧਾਰਿਤ ਨਹੀਂ ਹੈ, ਜਾਂ ਉਹ ਡਾਕੂਮੈਂਟਸ ਜਾਂ ਵਿਟਨੈਸਿਸ ਦੇ ਸਟੇਟਮੈਂਟਸ ਤੇ ਆਧਾਰਿਤ ਨਹੀਂ ਹੈ, ਕੋਈ ਵੀ ਚੀਜ਼ ਤੁਸੀਂ ਦੱਸ ਦਿਓ, ਤੇ ਉਹਦਾ ਪੈਮਾਨਾ ਹੁੰਦਾ ਹੈ ਨਾ। ਦੇਖੋ, ਕੋਈ ਵੀ ਚੀਜ਼ ਹੈ, ਇਨਵੈਸਟੀਗੇਸ਼ਨ ਜੇਕਰ ਹੋਇਆ ਹੈ ਨਾ, ਤਾਂ ਟ੍ਰਾਇਲ ਹੋਣਾ ਚਾਹੀਦਾ ਹੈ। ਜਦੋਂ ਚਾਰਜਸ਼ੀਟ ਰਿਪੋਰਟ ਅਦਾਲਤ ਦੇ ਵਿੱਚ ਚਲੀ ਗਈ ਤਾਂ ਟ੍ਰਾਇਲ ਹੋਣਾ ਚਾਹੀਦਾ ਹੈ। ਟ੍ਰਾਇਲ ਦੇ ਦੌਰਾਨ ਕਿਸੇ ਨੂੰ ਸਜ਼ਾ ਹੋ ਜਾਵੇ, ਕੋਈ ਬਰੀ ਹੋ ਜਾਵੇ, ਕੋਈ ਇਤਰਾਜ਼ ਨਹੀਂ। ਟ੍ਰਾਇਲ ਤਾਂ ਹੋਇਆ ਨਹੀਂ ਹੈ ਨਾ, ਟ੍ਰਾਇਲ ਹੋਣਾ ਚਾਹੀਦਾ ਹੈ। ਅਸੀਂ ਟ੍ਰਾਇਲ ਕੋਰਟ ਦੇ ਵਿੱਚ ਅਸੀਂ ਆਪਣੇ ਵਿਟਨੈਸ ਪ੍ਰੋਡਿਊਸ ਕਰਦੇ, ਉਹਨਾਂ ਦਾ ਸਟੇਟਮੈਂਟ ਹੁੰਦਾ, ਉਹਨਾਂ ਦਾ ਕ੍ਰੋਸ ਐਗਜ਼ਾਮੀਨੇਸ਼ਨ ਹੁੰਦਾ, ਅਸੀਂ ਜੋ ਡਾਕੂਮੈਂਟਸ ਕਲੈਕਟ ਕੀਤਾ ਸੀ ਡੇਢ ਦੋ ਸਾਲ ਦੀ ਤਫਤੀਸ਼ ਦੇ ਦੌਰਾਨ, ਉਹ ਸਾਰਾ ਅਸੀਂ ਡਾਕੂਮੈਂਟਸ ਮਤਲਬ ਐਪਰੀਸ਼ੀਏਟ ਕਰਦੀ ਅਦਾਲਤ, ਦੇਖਦੀ, ਉਹਦੇ ਉੱਤੇ ਵੀ ਬਹਿਸ ਹੁੰਦਾ, ਆਰਗੂਮੈਂਟਸ ਤੋਂ ਬਾਅਦ ਜੋ ਕੁਛ ਵੀ ਹੁੰਦਾ, ਉਹ ਸਾਰਾ ਫੈਸਲਾ ਸਾਨੂੰ ਮਨਜ਼ੂਰ ਸੀ। ਲੇਕਿਨ ਜੋ ਹੋ ਗਿਆ ਸੋ ਹੋ ਗਿਆ, ਉਹਦੇ ਵਿੱਚ ਅਸੀਂ ਕੋਈ ਕਿੰਤੂ ਪ੍ਰੰਤੂ ਨਹੀਂ ਕਰ ਸਕਦੇ। ਜੀ ਜੀ ਅਜੀ ਸਾਹਿਬ, ਤੁਸੀਂ ਨਾ ਬੇਸਿਕਲੀ ਸਮਰਾਈਜ਼ ਕਰ ਦਿੱਤੀ ਸਾਰੀ ਗੱਲ, ਮੈਂ ਸਾਡੇ ਦਰਸ਼ਕਾਂ ਨਾਲ ਕਲੀਅਰ ਕਰ ਲਾਂ ਕਿ ਅਜੀ ਸਾਹਿਬ ਇਹ ਬਹੁਤ ਵਧੀਆ ਕਹਿ ਰਹੇ ਕਿ ਜੇ ਨਵੀਂ ਇਨਵੈਸਟੀਗੇਸ਼ਨ ਟੀਮ ਵੀ ਬਣ ਸ਼ਾਇਦ ਬਣਾ ਦਿੱਤੀ, ਆਪਾਂ ਉੱਧਰ ਨਹੀਂ ਜਾਂਦੇ, ਪਰ ਜੋ ਇਹਨਾਂ ਨੇ ਇਨਵੈਸਟੀਗੇਸ਼ਨ ਕੀਤਾ, ਲਾਈਨ ਟੂ ਲਾਈਨ ਦੇਖ ਲੈਣ, ਕੋਈ ਡਿਫਰੈਂਸ ਹੈਗਾ ਜੇ ਕੋਈ ਸ਼ੱਕ ਹੈ ਤਾਂ ਇਹ ਕਹਿੰਦੇ ਕਿ ਮੈਂ ਉਹਦਾ ਜਵਾਬ ਦੇਣ ਨੂੰ ਤਿਆਰ ਹਾਂ, ਕਿ ਉਸ ਤੋਂ ਉੱਪਰ ਕੋਈ ਹੋਰ ਨਵਾਂ ਇਨਵੈਸਟੀਗੇਸ਼ਨ, ਨਵੀਂ ਚੀਜ਼ ਰਹਿ ਨਹੀਂ ਗਈ ਸੀ ਇਨਵੈਸਟੀਗੇਸ਼ਨ ਦੇ ਵਿੱਚ ਜਸਟਿਸ ਦਿਵਾਉਣ ਵਾਸਤੇ। ਅਜੀ ਸਾਹਿਬ, ਕੁਐਸਚਨ ਹੋਰ ਬਹੁਤ ਸੀਗੇ,
पर समय का तकाजा देख के साढ़े को तो आपका पर्सनल मामला कि अफवाह कि तुम शायद राजनीति वाल मोड़ा कट्टो पर तो मर्जी तुम आंसर दे सकते नहीं तो पर्सनल डिसीजन है लास्ट के यही क्वेश्चन है देखो जी सर लगता है जी साहब ने साडा राबता कट गया दर्शकों किसी कारण करके अज असी प्रोग्राम बहुत शॉर्ट कर रहे हैं कोशिश करांगे असी फिर किसी दिन आई जी साहब नूं तुहाडे रूबरू वीडियो राही करिए ते अज दा जिहड़ा प्रोग्राम इत्थे तक ही सी असी दर्शकों तो माफ़ी मंगदे कल किसी नवे गैसट या नवे प्रोग्राम नाल तुहाडे रूबरू होवांगे मैनूं गुरलाल नूं दिओ इजाजत मेरे वल्लों प्यार भरी सत श्री अकाल नमस्कार आदाब ते शब्बा खैर